ਵਧੀਆ ਜੀ ਇਹਦੇ ਚ ਰੇਸ਼ੋ ਜੀ ਆਪਣਾ ਪ੍ਰੋਟੀਨ ਹੈ ਜੋ ਚਾਹੀਦੇ ਹੈ ਜੀ ਫਿਸ਼ ਵਾਸਤੇ ਉਹ ਇਹਦੇ ਵਿੱਚ ਹੀ ਸਭ ਕੁਛ ਹੈ ਜੀ ਲਾਉਂਦਾ ਇਹ ਆ ਵੀ ਪਾਣੀ ਦੇ ਵਿੱਚ ਜਿਹੜਾ ਆਕਸੀਜਨ ਦਾ ਮਾਤਰਾ ਜਿਹੜਾ ਵੱਧ ਜਾਏਗਾ ਅੱਛਾ ਜੀ ਤੇ ਮੱਛੀ ਜਿਹੜੀ ਆ ਜਿਹੜੀ ਹੁੰਦੀ ਹੈ ਨਾ ਤਕਲੀਫ ਉਹ ਦੂਰ ਹੋ ਜਾਂਦੀ ਹੈ ਕਮਾਈ ਭਾਈ ਹੁਣ ਅਸੀਂ 4 ਸਾਲ ਹੋ ਗਏ 5ਵਾਂ ਸਾਲ ਆ ਕਣਕ ਝੋਨੇ ਵਾਲੋਂ ਬਹੁਤ ਅੱਗੇ ਆ ਜੀ पंजाब दी किसानी नूं बचाउण दीआं बहुत सारीआं गल्लां कीतीआं जांदीआं ने सरकार बहुत सारीआं गल्लां करदीआं ने कि असीं किसानां वास्ते कर रहे हां लेकिन कुछ ऐसे किसान ने जिहड़े अपने पद्धर ते ही अगां वधू किसान बने ने ते अज इक मिसाल कायम कर रहे हैं जी। हाँ अज असी अमृतसर दे राजा सांसी इलाके च हाँ तो ख्याला कला पिंड दे विच मौजूद हाँ तो एक अगां वधू फार्मर नाल मिलावांगे कि 2 एकड़ दे विच जिसने कि फिश पौंड लगाया है और कमाई भी कर रहा है और सारी तकनीक का इस्तेमाल सरदार साहब ने खुद किया है। और सब तो पहले तुहानू एक छोटा जिहा एक फार्म दिखा रहे हैं पौंड फार्म फिश फार्म इहनू कहा जाता है तो उस फिश फार्म के जिहड़े मालक ने सरदार तारा सिंह ने तो किवें फिश फार्म की शुरुआत हुई तो कनक झोने छड़ के किवें सरदार साहब ने इस फिश फार्म वाल अपना रुख किया और अज एक मिसाल के तौर के उत्ते जाने जाते हैं तो पिंड भी अपनी एक वक्री पछाण बनाई है। तो सरदार तारा सिंह हराणा असी गलबात करांगे तो आखिरकार जाणांगे कि की इस खेती का नवा फॉर्मेट है तो किवें अज उन्होंने शुरुआत की तो किस तरीके चल रहे हैं तो उन्होंने गल कर भाई जी सत्या जी आया भाई जी फिर किमें मन च आया कि एक कनक झोने की दुनिया तो बाहर निकल के एक फिश फार्म वाल जाना एक अगह वधू किसान एक वक्री तरह की खेती करना किमें सफर की शुरुआत हुई भाई ये तो पता ही है पंजाब का हालत का कनक झोने का गवर्नमेंट वालों कहते भी चलो फसली भिन्नता लियाने वास्ते तो अं सोचा अज तो 4-5 साल पहला हाँ जी उदों झोने च भी बीमारी काफ़ी पई सी उतो इस करके अं इस पासे आए हैं जी मछली फार्म वाले पासे। तो की है किवें शुरुआत की शुरुआत भाई राजा सांसी वाले जिहड़े हैगे महकमे वाले उन्होंने आपां कंटैक्ट किया जी ते उन्हां दे गाइडेंस के मुताबिक ही अं चले हैं जी। जी हाँ जी तो हुण किन्ने एकड़ जिहा फिश पौंड तुहाडा ये पौने 2 एकड़ है जी एक कनाल है जिहड़ा वा बाकी आ टोटल 2 एकड़ है जी 2 एकड़ ओहदे विच कुछ नर्सरी है जी नर्सरी ते बहुत जरूरी है जी फार्म वास्ते। हाँ जी हाँ जी ते भाई जी फिर इहनू किस तरह फिर तुसीं इहदी फीड किवें दिंदे हो की कुछ करदे हो फीड भाजी आपां फ्लोटिंग फीड पाई दी है जी इहदे विच दिखांदे तुहानू फीड इह भाई जी की फीड की है इह फ्लोटिंग फीड कहिंदे जी इहनू की हुंदा इहदा मकसद इहदा इहनू की कहिंदे है फ्लोटिंग ਫੀਡ ਪਿੱਤਰਦੀ ਰਹਿੰਦੀ ਆ ਜੀ ਇਹ ਅੱਛਾ ਇਹ ਪਾਣੀ ਚ ਸੁੱਟੋਗੇ ਡੁੱਬੇਗੀ ਨਹੀਂ ਓਕੇ ਹਾਂਜੀ ਤੇ ਇਹ ਫਿਸ਼ ਵਾਸਤੇ ਬਹੁਤ ਬਹੁਤ ਵਧੀਆ ਹੁੰਦੀ ਹੈ ਬਹੁਤ ਵਧੀਆ ਜੀ ਇਹਦੇ ਚ ਰੇਸ਼ੋ ਜੀ ਆਪਣਾ ਪ੍ਰੋਟੀਨ ਹੈ ਜੋ ਚਾਹੀਦੇ ਹੈ ਜੀ ਫਿਸ਼ ਵਾਸਤੇ ਉਹ ਇਹਦੇ ਵਿੱਚ ਹੀ ਸਭ ਕੁਝ ਹੈ ਜੀ। ਤਾਂ ਬਿਲਕੁਲ ਤੁਸੀਂ ਦੇਖੋ ਕਿ ਤੁਹਾਨੂੰ ਦਿਖਾਣੇ ਕਿ ਕਿਵੇਂ ਇਸ ਨੂੰ ਜਰਾ ਹੈ ਇਹਨੂੰ ਫਿਰ ਐਦਾਂ ਹੀ ਪਾ ਦਿੰਦੇ ਹੋ ਜੀ ਬਸ ਐਦਾਂ 2-3 ਜਗ੍ਹਾ ਤੇ ਪਾ ਦਈਦੇ ਜੀ ਐਦਾਂ ਕਰਕੇ ਤੁਹਾਨੂੰ ਦਿਖਾ ਰਹੇ ਹਾਂ ਕਿ ਸਰਦਾਰ ਤਾਰਾ ਸਿੰਘ ਜਿਹੜੇ ਨੇ खुद ही सारा इस खेत काम करते हैं तो स्पैशल फीड भी इन्हों मछियों वास्ते तैयार करते हैं तो असी गलबात रखा देखो ये सारी आ रही है जी जी बिल्कुल सरदार साहब ये जरा फ्लोटर है किस काम दे रखे जी ये भाजी किसी वेले ना बरसाती जो बदलवाई दे विच पानी च ऑक्सीजन घट जाती है जी ए फ्लोटर दी हाँ जी हाँ जी एरिएटर कहते हैं जी अच्छा जी देखो फ्लोटर रखा पानी जिहड़ा है सारा तकरीबन 2 एकड़ का जिहड़ा है ਉਹ ਸਾਰਾ ਹਲਾ ਦਿੰਦਾ ਤੇ ਇਸ ਦੇ ਵਿੱਚ ਪਾਣੀ ਚ ਆਕਸੀਜਨ ਪੈਦਾ ਹੁੰਦੀ ਭਾਈ ਜੀ ਇਹਦੇ ਨਾਲ ਹਾਂਜੀ ਹਾਂਜੀ ਆਕਸੀਜਨ ਦੀ ਜਿਹੜੇ ਕਮੀ ਪੂਰੀ ਕਰ ਦਿੰਦੇ ਜੀ ਅੱਛਾ ਜੀ ਤੇ ਨਾਲ ਫੀਡ ਪਾਉਂਦੇ ਜੀ ਹਾਂਜੀ ਹਾਂਜੀ ਤਾਂ ਬਿਲਕੁਲ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਸ਼ੁਰੂਆਤ ਕਰੀਏ ਤਾਂ ਅਸੀਂ ਸਰਦਾਰ ਤਾਰਾ ਸਿੰਘ ਹਰਣਾ ਗੱਲਬਾਤ ਜਾਰੀ ਰੱਖਾਂਗੇ ਤੇ ਨਾਲ ਪੌਂਡ ਵੀ ਤੁਹਾਨੂੰ ਅਸੀਂ ਪੂਰਾ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇੱਥੇ ਖੇਤੀ ਕਰ ਰਹੇ ਨੇ ਇੱਕ ਆਪਣਾ ਫਿਸ਼ਰੀ ਦਾ ਇੱਕ ਫਾਰਮ ਇਹਨਾਂ ਨੇ ਖੋਲਿਆ ਹੈ ਤਾਂ ਇਸ ਦੇ ਵਿੱਚ ਭਾਈ ਜੀ ਮੁਸ਼ਕਲਾਂ ਕੀ ਕੀ ਆਉਂਦੀਆਂ ਜ਼ਿਆਦਾਤਰ ਇਹਦੇ 'ਚ
ਮੁਸ਼ਕਲਾਂ ਭਾਜੀ ਇਹਦੇ ਵਿੱਚ ਆਪਾਂ ਮੰਨ ਕੇ ਚੱਲੀਏ ਤੇ ਸਿਰਫ ਖੁਰਾਕ ਤੇ ਫੀਡਿੰਗ ਤੇ ਹੈ ਜੀ ਬਸ ਸਾਨੂੰ। ਅੱਛਾ ਜੀ। ਬਾਕੀ ਕੁਦਰਤੀ ਮਾਰ ਕੋਈ ਨਹੀਂ ਇਹਦੇ ਵਿੱਚ। ਸਿਰਫ ਗਵਰਨਮੈਂਟ ਵੱਲੋਂ ਫੀਡਿੰਗ ਜਿਹੜੀ ਹੈ ਨਾ ਵੀ ਖਾਦ ਜਿੱਦਾਂ ਖਾਦ 'ਚ ਦਵਾਈਆਂ 'ਚ ਸਬਸਿਡੀ ਮਿਲਦੀ ਆ ਸਾਨੂੰ ਉਸੇ ਤਰ੍ਹਾਂ ਖੁਰਾਕ ਦੇ ਵਿੱਚ ਸਬਸਿਡੀ ਮਿਲ ਜੇ ਅਸੀਂ ਡਬਲ ਪ੍ਰੋਟੈਕਸ਼ਨ ਲੈ ਸਕਦੇ ਜੀ ਇਹਦੇ। ਅੱਛਾ ਜੀ। ਹਾਂਜੀ। ਸਬਸਿਡੀ ਨਹੀਂ ਹੈ। ਸਬਸਿਡੀ ਨਹੀਂ ਹੈ ਜੀ। ਸਰਕਾਰ ਗੱਲਾਂ ਤੇ ਬਹੁਤ ਕਰਦੀ ਹੈ। ਅੱਛਾ ਤਾਂ ਭਾਈ ਜੀ ਕਿੰਨੀ ਕੁ ਕਮਾਈ ਹੋ ਜਾਂਦੀ 2 ਏਕੜ ਦੀ ਗੱਲ ਕਰੀਏ ਤਾਂ? ਕਮਾਈ ਭਾਜੀ ਹੁਣ ਅਸੀਂ 4 ਸਾਲ ਹੋ ਗਏ, 5ਵਾਂ ਸਾਲ ਆ। ਕਣਕ ਝੋਨੇ ਵਾਲੋਂ ਬਹੁਤ ਅੱਗੇ ਆ ਜੀ। ਅੱਛਾ। ਹਾਂਜੀ। 6 ਲੱਖ ਰੁਪਇਆ ਤੇ ਵੱਟ ਤੇ ਪਈ ਆ। 6 ਲੱਖ ਰੁਪਇਆ? ਹਾਂਜੀ ਸਾਲ ਦਾ। ਸਾਲ ਦਾ ਹਾਂਜੀ। ਬਾਕੀ ਅਸੀਂ ਵੱਧ ਮਿਹਨਤ ਕਰਾਂਗੇ, ਉਹ ਅੱਗੇ ਵੀ ਜਾ ਸਕਦੇ। ਤਾਂ ਫਿਰ ਸ਼ਿਕਾਰੀ ਕਿੰਨੇ ਕਿੰਨੇ ਕਿਸ ਲਿਆਉਂਦਾ ਮੱਛੀ ਮਤਲਬ ਲੈਣ ਵਾਸਤੇ? ਸ਼ਿਕਾਰੀ ਹੁਣ ਹੈਗੇ ਸੌਣ ਆ, ਸੌਣ ਦਾ ਮਹੀਨਾ ਥੋੜ੍ਹਾ ਬ੍ਰੇਕਿੰਗ ਲੱਗਦੀ ਹੈ ਇਹਨੂੰ। ਵੈਸੇ ਆਉਂਦੇ ਆ 2 ਦਿਨ ਹਫ਼ਤੇ 'ਚ ਉਹਨਾਂ ਨੇ ਰੱਖਿਆ ਟਾਈਮ, ਐਤਵਾਰ ਅਤੇ ਬੁੱਧਵਾਰ ਆਉਂਦੇ ਨੇ। ਅੱਛਾ। ਅਤੇ ਹੁਣ ਗਾਂ ਜਿਹੜਾ ਸੌਣ ਆਊਗਾ ਉਹ ਹਫ਼ਤੇ 'ਚ 5 ਦਿਨ ਆਇਆ। ਅੱਛਾ। ਅਤੇ ਕਿੰਨੇ ਕਿਲੋ ਮੱਛੀ ਤੁਸੀਂ ਕੱਢਦੇ ਇੱਕ ਟਾਈਮ 'ਤੇ? ਅਸੀਂ ਇੱਕੋ ਪਾਲਟੀ ਸੱਦੀ ਦਾ ਜੀ, ਉੱਦਾਂ ਭਾਵੇਂ ਕੁਇੰਟਲਾਂ ਨਾਲ ਆਪਾਂ ਵੇਚ ਦਈਏ ਇੱਕੇ ਦਿਨ 'ਚ। ਆਪਾਂ ਪਾਲਟੀ ਇੱਕੋ ਰੱਖੀ ਦਾ, ਜਿੰਨੇ ਕੁ ਉਹਨਾਂ ਦੀ ਮੰਗ ਹੈ ਜੇ ਮਾਰਕੀਟ ਦੇ ਵਿੱਚ ਵਿਕ ਜੇ ਤਾਂ ਕਿਹੜੀ 70 ਕਿਲੋ ਉਹ ਉਨੇ ਕਿ ਲੈ ਜਾਂਦੇ ਹਰ ਇੱਕ ਸ਼ਿਕਾਰ 'ਚ? ਹਾਂਜੀ ਇੱਕ ਸ਼ਿਕਾਰ। ਓਕੇ। ਤਾਂ ਇਹ ਸਰਦਾਰ ਸਾਹਿਬ ਫਿਰ ਕਿੰਨੇ ਕੁ ਵਾਰੀ 2-3 ਵਾਰੀ ਜਾਂਦੀ ਰੋ ਮੱਛੀ ਚੱਲ ਜਾਂਦੀ ਹੈ? 200 ਕਿਲੋ ਮੱਛੀ ਨਿਕਲ ਜਾਂਦੀ ਹੈ ਹਰ ਹਫ਼ਤੇ? ਹਾਂਜੀ ਹਾਂਜੀ 200-250 ਕਿਲੋ। ਅਤੇ ਇਹ ਕੀ ਭਾਅ ਵੇਚਦੇ ਤੁਸੀਂ? ਭਾਅ ਤਾਂ ਭਾਈ ਇੱਦਾਂ ਹੀ ਆ, ਸਾਡੇ ਕੋਲੋਂ ਤਾਂ 100 ਰੁਪਇਆ 120 ਰੁਪਏ ਕੇਵਲੇ ਲੈ ਜਾਂਦੇ ਆ ਵੱਡੀ ਮੱਛੀ ਕਰਕੇ। ਤਾਂ ਬਿਲਕੁਲ ਤਾਂ ਤੁਸੀਂ ਵੇਖੋ ਕਿ ਇਹਨਾਂ ਨੂੰ ਕੀਤੀ ਜਾ ਰਹੀ। ਤਾਂ ਬਾਈ ਜੀ ਹੋਰ ਥੱਲੇ ਵਧਾਉਣ ਦਾ ਕੋਈ ਤਰੀਕਾ ਕਿਨੂੰ ਜੀ? ਪਾਉਣ ਨੂੰ ਵਧਾ ਨੂੰ ਵਧਾਵਾਂਗੇ ਜੀ ਅੱਗੇ, ਜੇ ਸਾਨੂੰ ਜੇ ਫੀਡਿੰਗ ਸਬਸਿਡੀ ਤੇ ਮਿਲ ਜੇ ਤੇ ਸੋਚਿਆ ਸੀ ਹੋਰ ਵਧਾਵਾਂਗੇ। ਕਿੰਨਾ ਫਰਕ ਆ ਕਣਕ ਝੋਨੇ ਤੇ ਇਹਦੇ 'ਚ? ਬਹੁਤ ਜ਼ਿਆਦਾ ਜੀ, ਬਹੁਤ ਕਹਿ ਨਹੀਂ ਸਕਦਾ ਜੀ ਇਹਦੇ। ਅੱਛਾ। ਕਣਕ ਝੋਨੇ ਮਿਹਨਤ ਜ਼ਿਆਦਾ? ਮਿਹਨਤ ਬਹੁਤ ਪਰੇਸ਼ਾਨੀ ਹੈ ਜੀ। ਹੁਣ ਵੀ ਵੇਖ ਲਓ ਸਾਡਾ ਝੋਨਾ ਜਿਹੜਾ 1 ਮਹੀਨਾ ਲੇਟ ਹੈ ਜੀ ਇਸ ਪਿੰਡ 'ਚ। ਅੱਛਾ। ਆ ਬਰਸਾਤਾਂ ਕਰਕੇ ਇੱਕ ਜਿਹੜੇ ਮੌਸਮ ਦੇ ਜੇ ਤੂਫਾਨ ਆਏ ਪਿਛਲੇ ਨਾ, ਉਹ ਟ੍ਰਾਂਸਫਾਰਮ ਡਿੱਗਾ ਸੀ ਸਾਡਾ, ਕਾਫੀ ਡਿੱਗੇ ਜੇ ਪੋਲ ਡਿੱਗੇ ਆ। 1 ਮਹੀਨਾ ਝੋਨਾ ਲੇਟ ਹੋਇਆ ਜੀ, ਅਜੇ ਤੱਕ ਪਰਸੋਂ ਤੱਕ ਝੋਨਾ ਲੱਗਾ ਜੀ ਸਾਡਾ। ਝੋਨਾ ਲੱਗਾ ਲੱਗਿਆ ਜੀ। ਤੇ ਹਾਲਾਂਕਿ ਕਈ ਜਗ੍ਹਾ ਤੇ ਥੋੜੇ ਸਮੇਂ ਬਾਅਦ ਕਟਾਈ ਵੀ ਸ਼ੁਰੂ ਹੋ ਜਾਂਦੀ ਹੈ ਨਾ? ਦਿਨ ਮੰਡੀ 'ਚ ਆ ਗਈ ਹੈ ਜੀ, ਮੰਡੀ 'ਚ ਤੇ ਫਸਲ ਆ ਗਈ ਹੈ ਝੋਨੇ ਦੀ, ਕਿਉਂਕਿ ਅਸੀਂ ਤੇ ਫਿਰ ਕਾਰਨ ਫਿਰ ਫਿਸ਼ਰੀ ਦੇ ਵਿੱਚ ਕਿਸਾਨ ਕਿਉਂ ਨਹੀਂ ਆ ਰਿਹਾ, ਕਿਉਂਕਿ ਅਗਰ ਪੰਜਾਬ ਇੱਕ ਬੜੀ ਵੱਡੀ ਮਾਰਕੀਟ ਆ ਇਹ ਤਾਂ ਅਸੀਂ ਤੇ ਚਲੋ ਮੀਟਿੰਗ 'ਚ ਕਹਿ ਦਈਦਾ ਜੀ ਵੀ ਇਸ ਪਾਸੇ ਆਉਣ ਵਾਸਤੇ, ਵੇਖੋ ਜੀ ਆਉਣਗੇ ਹੌਲੀ ਹੌਲੀ, ਸਰਕਾਰਾਂ ਮਤਲਬ ਧਿਆਨ ਦੇਣ ਇਸ ਪਾਸੇ ਵੱਧ ਤੋਂ ਵੱਧ। ਤਾਂ 2 ਪੌਂਡ 'ਚ ਤੁਸੀਂ ਆਉਣਗੇ? ਹਾਂ ਜੀ ਬਿਲਕੁਲ। 1-2 ਸਾਲਾਂ 'ਚ ਹੁਣ ਵੀ ਚਲੋ ਸਾਲ ਬਾਅਦ ਪੌਂਡ ਵੱਧ ਰਹੇ ਜੀ ਇਸ ਇਲਾਕੇ 'ਚ, ਰਾਸ਼ਨ ਸੀ ਹਲਕੇ ਦੇ ਵਿੱਚ ਤਾਂ ਚੰਗੇ ਪੈਸੇ ਲੱਭ ਜਾਂਦੇ। 6 ਲੱਖ ਰੁਪਇਆ ਕਿੰਨਾ? 2 ਕਿਲੋ ਵੱਟਦੇ 6 ਲੱਖ ਰੁਪਇਆ, ਬਾਕੀ ਉਹ ਕੋਈ ਚੰਗਾ ਹੋ ਜਾਵੇ। ਅਤੇ ਬਾਈ ਇਹਨੂੰ ਕੋਈ ਖਤਰਾ ਤਾਂ ਨਹੀਂ ਹੁੰਦਾ ਕੋਈ ਇਸ ਤਰ੍ਹਾਂ ਦਾ ਕੋਈ ਮੱਛੀ ਨੂੰ ਪਾਂ, ਕਿਉਂਕਿ ਅੰਡਰ ਵਾਟਰ ਜਿਹੜਾ? ਨਹੀਂ ਜੀ ਇੱਥੇ ਕੋਈ ਖਤਰਾ ਨਹੀਂ, ਪੰਜਾਬ ਦੀ ਧਰਤੀ ਇਹੋ ਜਿਹੀ ਹੈ ਜੀ, ਪਾਣੀ ਵੀ ਮੱਛੀਆਂ ਵਾਸਤੇ ਸਹੀ ਨੇ, ਪੀਐਚ ਲੈਵਲ 7-8 ਉੱਥੇ ਰਹਿੰਦੀ ਹੈ ਜੀ। ਅੱਛਾ ਜੀ। ਕੋਈ ਖਾਰਾ ਪਾਣੀ ਨਹੀਂ ਹੈ ਇੱਥੇ, ਵਧੀਆ ਇਸ ਕਰਕੇ ਪਾਣੀ ਮੱਛੀ ਬਹੁਤ ਵਧੀਆ ਫਲਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਦੀ ਉਹ ਧਰਤੀ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਹਰ ਚੀਜ਼ ਬੀਜੀ ਜਾ ਸਕਦੀ ਹੈ। ਤਾਂ ਉੱਥੇ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਪਾਣੀ ਐਡਾ ਕੁ ਵਧੀਆ ਕਿ ਫਿਸ਼ ਫਾਰਮਿੰਗ ਵਾਸਤੇ ਬਹੁਤ ਵਧੀਆ। ਤਾਂ ਤੁਸੀਂ ਵੇਖੋ ਕਿ ਉਹਨਾਂ ਵੱਲੋਂ ਜਿਹੜਾ ਹੈ ਇੱਥੇ ਇੱਕ 2 ਪੌਂਡ ਦਾ ਫਿਸ਼ ਫਾਰਮ ਲਗਾਇਆ, ਤਾਂ ਉਹਨਾਂ ਨੇ ਕਿਹਾ ਕਿ 6 ਲੱਖ ਰੁਪਇਆ ਤਾਂ ਉਹਨਾਂ ਨੇ ਆਪਣੇ ਪੂਰੇ ਵੱਟ 'ਤੇ ਰੱਖਿਆ ਕਿ ਸਾਲ ਦਾ ਤਕਰੀਬਨ 6 ਲੱਖ ਰੁਪਇਆ ਉਹਨੂੰ ਲੱਭ ਜਾਂਦਾ ਹੈ। ਤਾਂ ਫਿਲਹਾਲ ਛੋਟੀ ਜਗ੍ਹਾ ਦੇ ਵਿੱਚ ਵੱਡਾ ਕਿੱਤਾ ਕਰਨ ਦਾ ਇਹ ਇੱਕ ਤੁਹਾਨੂੰ ਅਸੀਂ ਇਗਜ਼ਾਮਪਲ ਦਿਖਾਈ ਹੈ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ ਘੱਟ ਜ਼ਮੀਨ 'ਤੇ, ਜਿਹੜੇ ਕਿ ਅਕਸਰ ਅਸੀਂ ਕਹਿੰਦੇ ਹਾਂ ਕਿ ਜਿਨ੍ਹਾਂ ਕੋਲ ਜ਼ਮੀਨ ਘੱਟ ਹੈ ਤਾਂ ਉਹਨਾਂ ਕੋਲ ਆਮਦਨ ਦੇ ਜ਼ਰੀਏ ਨਹੀਂ ਨੇ, ਪਰ ਆਮਦਨ ਦਾ ਜ਼ਰੀਆ ਵੱਧ ਸਕਦਾ ਹੈ ਅਗਰ ਤੁਸੀਂ ਕੋਈ ਵੱਖਰੀ ਖੇਤੀ ਕਰੋ। ਤਾਂ ਕੁਛ ਇੱਕ ਅੱਧਾ ਹੋਰ ਸਵਾਲ ਲਾਂਗੇ। ਤਾਂ ਬਾਈ ਜੀ ਦੀ ਮਾਰਕੀਟਿੰਗ ਦੀ ਕੋਈ ਪ੍ਰੋਬਲਮ ਆਉਂਦੀ ਹੈ? ਕਿਉਂਕਿ ਜਦੋਂ ਵੀ ਅਸੀਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹਾਂ ਸਭ ਤੋਂ ਵੱਡੀ ਸਮੱਸਿਆ ਦੀ ਮਾਰਕੀਟਿੰਗ ਦੀ, ਕਿ ਕਿੱਥੇ ਫਸਲ ਕਿਵੇਂ ਵੇਚੂਗੀ, ਸਮਾਨ ਕਿਵੇਂ ਵਿਕੂਗਾ, ਇਹਦੀ ਮਾਰਕੀਟਿੰਗ ਦੀ ਕੀ ਐਡਵਾਂਟੇਜ ਹੈ? ਭਾਈ 0% ਹੈ ਜੀ ਸਮੱਸਿਆ ਮਾਰਕੀਟ ਦੇ ਵਿੱਚ। ਕਿਉਂ? ਮੰਗ ਹੀ ਬਹੁਤ ਹੈ ਜੀ ਪਿੱਛੇ, ਬਹੁਤ ਮੰਗ ਬਹੁਤ ਹੈ ਜੀ। ਅਤੇ ਅਸੀਂ ਆਪਣਾ ਚਾਹੇ ਨਾ 2 ਪਾਲਟੀ ਸੱਦਾਂਗੇ, 4 ਆਉਣ ਨੂੰ ਤਿਆਰ ਹੈ ਜੀ। ਅੱਛਾ। ਪਾਲਟੀਆਂ ਡੱਕ ਕੇ ਰੱਖੇ, ਇੱਕੋ ਹੀ ਪਾਲਟੀ ਰੱਖੀ ਹੋਈ ਹੈ। ਅੱਛਾ। ਹਾਂਜੀ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਮਾਰਕੀਟ ਦੇ ਵਿੱਚ, ਮਾਰਕੀਟਿੰਗ ਬਹੁਤ ਵਧੀਆ ਜੀ। ਇੱਥੇ ਹੀ ਆ ਕੇ ਲੈ ਜਾਂਦੇ? ਹਾਂਜੀ ਹਾਂਜੀ। ਅੱਛਾ ਫੜਨੇ ਆਪੇ ਫੜਨੇ ਨੇ? ਅੱਛਾ।
ਅਸੀਂ ਸਿਰਫ ਪੈਸੇ ਫੜਨੇ ਨੇ ਅਸੀਂ ਪੈਸੇ ਫੜਨੇ ਕੰਡਾ ਵੀ ਉੱਥੇ ਪਿਆ ਤੁਹਾਡੇ ਵਿਖਾਵਾਂਗਾ ਜੀ ਉੱਥੇ ਜੀ ਅਤੇ ਆਪੇ ਤੋਲ ਲੈਣੇ ਆਪੇ ਸਾਨੂੰ ਹੱਥ ਲਾਉਣ ਦੀ ਲੋੜ ਹੋਊਗੀ तो बहुत वधिया शुक्रिया मेहरबानी बाई जी तुसी बहुत चंगा अपना समा दिता तो सरदार तारा सिंह सन जिन्होंने कि दस्या कि घट जमीन दे विच अगर तुहाडे को 2 किले भी पै ली है तो तुसी किवें फिश फार्मिंग का काम कर सकते हो तो उन्होंने कहा जिन्ने पैसे कणक झोने चने उहदे नालों वध दी कमाई करदे ने सब तो वड्डी गल आ कि मार्केटिंग की कोई प्रॉब्लम नहीं है क्योंकि अगर वो किसी व्यापारी नूं दसदे ने कि उहनां कोल फिश है तो वो दूरों दूरों आउण नूं तैयार है तो वो इत्थे ही माल वेचदे ने ते इत्थों ही अपनी रकम लै लैंदे ने तो 2 किलियां दे किसान वल्लों एक वखरा काम किया गया और अज एक पूरे इलाके वास्ते एक मान की गल है जिस वलों कि उन्होंने वधाई भी है तो उन्होंने एक समाज नाम खड़ा किया है कि किवें 2 किले का किसान जरा है लखा की कमाई भी कर सकता है। कैमरामैन अर्श के साथ सुमित खन्ना ग्रेट पंजाब टीवी अमृतसर।